ਹੁਣ ਤੱਕ जो खुलासा होया है गुजरात दे विच दवाइयां बणियां जिन्हां दे विच ਜ਼ਹਿਰੀਲਾ कैमिकल पाया गया। एक अजिहा जिहड़ा उस दे विच असीं कह सकदे हां एड ऑन कीतियां जांदियां ने जिहड़ियां चीज़ां तो उसकी मात्रा बहुत ज़्यादा हो गई और फिर वो जहर का काम करन लगी है जो हुण तक खुलासे हुंदे नज़र आ रहे हैं। तो पंजाब नूं लैके आम ते वड्डी खबर है। हालांकि सारे मापे सुभाविक तौर पर इस वेले डरे हुए ने, हर कोई इस वेले अवॉइड करेगा, ये कोशिश करेगा कि बच्चों नूं खंघ दी दवाई जिहड़ी है वो ना दित्ती जावे, भावें वो कोई भी ब्रांड दी होवे। और फिर जेकर एक बार दोबारा क्योंकि जो बच्चा बहुत ज़्यादा बीमार है उसनूं खंघ है तो दवाई तो देनी होएगी, तो फिर अजिहे दे विच बहुत वड्डी एक जिम्मेवारी हो जाएगी जिहड़े इस वेले संबंधित लोग ने, अधिकारी ने कि दोबारा किवें मापे उस ते विश्वास करनगे। ये सारियां चीज़ां ने पर इस दे विच वड्डी खबर दा असीं जिक्र कर रहे हां। कोल्ड ड्रिफ्ट कफ सिरप जिहड़ा है उसनूं बैन कर दिता गया है। जहरीला कैमिकल पाया गया। पंजाब दे ज्वाइंट कमिशन ड्रग ते ਜਿਹੜੇ ਜੁਆਇੰਟ ਕਮਿਸ਼ਨ ਨੇ ਉਹਨਾਂ ਨੇ ਇਸ ਤੇ ਬੈਨ ਲਗਾਇਆ ਹੈ ਤਾਂ ਸਿੱਧੇ ਤੌਰ ਤੇ ਆਪਣੇ ਆਪ ਦੇ ਵਿੱਚ ਇੱਕ ਵੱਡੀ ਕਾਰਵਾਈ ਜਿਹੜੀ ਹੈ ਉਹ ਜ਼ਰੂਰ ਕੀਤੀ ਗਈ ਹੈ। ਪਰ ਫਿਰ ਸਭ ਤੋਂ ਵੱਡਾ ਸਵਾਲ ਇਹ ਹੈ, ਬੇਸ਼ੱਕ ਇੱਕ ਜਿਹੜੀ ਦਵਾਈ ਹੈ ਸੰਬੰਧਿਤ ਇੱਕ ਬ੍ਰਾਂਡ ਦੇ ਨਾਲ ਉਸ ਨੂੰ ਬੈਨ ਕਰ ਦਿੱਤਾ ਗਿਆ, ਪਰ ਜਿਹੜੀਆਂ ਬਾਕੀ ਦਵਾਈਆਂ ਨੇ ਤਾਂ ਫਿਰ ਉਹਨਾਂ ਤੇ ਕਿਸ ਤਰੀਕੇ ਦਾ ਭਰੋਸਾ ਕਿਵੇਂ ਮਾਪੇ ਕਰ ਸਕਦੇ ਨੇ। ਔਰ ਅਜਿਹੇ ਦੇ ਵਿੱਚ ਅਸੀਂ ਕਹਿ ਸਕਦੇ ਹਾਂ ਸੁਭਾਵਿਕ ਤੌਰ ਤੇ ਜਿਹੜੇ ਦਰਸ਼ਕਾਂ ਤੱਕ, ਜਿਹੜੇ ਮਾਪਿਆਂ ਤੱਕ ਅਜਿਹੀ ਖਬਰ ਪਹੁੰਚ ਰਹੀ ਹੈ ਕਿਉਂਕਿ जिथे दूसरे पासे हालांकि बहुत जिम्मेवारी दे नाल असीं ये जानकारी अपने दर्शकों तक साझी कर रहे हैं, पर अवेयर होने की बहुत लोड़ है। और अजिहे दे विच सब तो अहम गल जिसका मैं वार-वार जिक्र करांगी, संबंधित अधिकारियों को विश्वास दिवाना होएगा। डॉक्टर बलबीर सिंह साडे नाल सेहत मंत्री फोन लाइन ते जुड़ चुके हैं। सर स्वागत है न्यूज़ 18 पंजाब ते। बहुत बहुत धन्यवाद जी। एक दवाई बैन कर दी गई है क्योंकि जिस तरीके पिछले दिनों तो लगातार असीं वेख रहे हैं बच्चों की मौतां हुंदियां ने, कार्रवाई होरना सूबियां च भी हुई है। डॉक्टर साहब पहला ये जानना चाहांगे कि इस तरीके दे नाल और सिर्फ पार्टिकुलर एक ही जिहड़ा कफ सिरप है उसनूं बैन किया गया जी। जिहड़ा कोल्ड ड्रिफ्ट सिरप हैगा जी, ये जिहड़ा बैच नंबर SR13 जिहड़ा कि मैन्युफैक्चर्ड डेट हैगी है May 25 और एक्सपायरी 27 दी है। इस फ्रीसन फार्मास्यूटिकल मैन्युफैक्चरर है बेंगलोर दे मथुरा च बनया हुआ जी। ठीक है जी। हाँ, दो जगह ते बनया, मथुरा ते तमिलनाडु। ये मेरे ध्यान च आया सीगा जी जिस दिन अपने मध्य प्रदेश के सब तो पहला जिहड़ियां डेथ्स होईयां सी उत्थे 16 डेथ हो चुकियां हैगियां जी, जिहड़ा कि विच इज वेरी ट्रैजिक एंड वेरी अनफॉर्चुनेट। मेरियां सिंपथीज उन्हां पेरेंट्स नाल है, मेरी अरदास उन्हां पेरेंट्स नाल है जिन्हां दे बच्चे होए अपने। इट्स ए क्रिमिनल एक्ट ही। उस तो बाद राजस्थान भी होया कि असी वी डिडंट वांट टू वेट फॉर एनी अनटोवर्ड इंसीडेंट ते मैं इमीडिएटली ऑर्डर करता सीगा ते हो गए, ऑर्डर इंप्लीमेंट भी हो गया। असी सारा ਨੂੰ ਇਨਫੋਰਮ ਵੀ ਕਰਤਾ, ਉਹ ਸਿਵਲ ਸਰਜਨ हैज बीन इन्फॉर्म्ड एंड ऑल ड्रग कंट्रोलर एवरीबॉडी हैज बीन ड्रग कंट्रोल ऑफिसर्स। मंत्री साहब देखो, अगर आप बैन कर दिता ਇਹਦਾ मतलब ਇਹ ਹੈ ਕਿ ਹੋਰ ਜਿਹੜਾ ਦਵਾਈ ਹੈ ਇਹ ਹੋਰ ਨਹੀਂ ਬਣੇਗੀ, ਪਰ ਦਵਾਈਆਂ ਆਲਰੇਡੀ ਕੈਮੀਕਲ ਜਿਹੜੇ ਸਟੋਰ ਨੇ, ਮੈਡੀਕਲ ਸਟੋਰ ਮਾਫ ਕਰਿਓ, ਉੱਥੇ ਪਹੁੰਚ ਚੁੱਕੀਆਂ ਨੇ ਡਾਕਟਰਸ ਦੇ ਕੋਲ। ਇੱਕ ਮਿੰਟ ਮੈਂ ਤੁਹਾਨੂੰ ਕਰੈਕਟ ਕਰਦਾ, ਜਿਹੜਾ ਇਹ ਵਾਲੀ ਹੋਰ ਨਹੀਂ ਬਣੇਗੀ, ਬਾਕੀ ਸਾਰਾ ਕੰਮ ਹੈ ਨਾ ਜੀ ਇਹ ਆਪਣੇ ਜਿਹੜੀ ਇੱਕ ਮਿਨਿਸਟਰੀ ਹੈਗੀ ਆ ਕੈਮੀਕਲਸ ਐਂਡ ਫਰਟੀਲਾਈਜ਼ਰਸ, ਇਹ ਉਹਨਾਂ ਦੇ ਅਧਿਕਾਰ ਖੇਤਰ ਚ ਆਉਂਦਾ। ਮੇਰੀ ਜਿਹੜੀ ਜੁਰਿਸਡਿਕਸ਼ਨ ਹੈ ਉਹ ਪੰਜਾਬ ਹੈ ਕਿ ਪੰਜਾਬ ਦੇ ਵਿੱਚ ਇਹਦੀ ਸੇਲ ਨਹੀਂ ਹੋਏਗੀ, ਪੰਜਾਬ 'ਚ ਮੈਨੂਫੈਕਚਰਿੰਗ ਨਹੀਂ ਹੋ ਰਹੀ ਹੈਗੀ। ਤੇ ਬਾਕੀ ਜਿਹੜਾ ਐਕਸ਼ਨ ਹੈ ਉਹ ਜਿਹੜਾ ਡਰੱਗ ਕੰਟਰੋਲਰ ਆਫ ਇੰਡੀਆ ਉਹਨਾਂ ਨੇ ਲੈਣਾ ਹੈਗਾ ਔਰ ਜਿਹੜੀ ਆਪਣੀ ਮਿਨਿਸਟਰੀ ਆਫ ਕੈਮੀਕਲਸ ਐਂਡ ਫਰਟੀਲਾਈਜ਼ਰ ਹੈ ਉਹਨਾਂ ਨੇ ਲੈਣਾ। ਨਹੀਂ ਹੋਰ ਸੇਲ ਨਹੀਂ ਹੋਏਗੀ ਜਾਂ ਪਹਿਲਾਂ ਹੀ ਮੰਤਰੀ ਸਾਹਿਬ ਨਹੀਂ ਹੋ ਰਹੀ? ਨਹੀਂ, ਜਿਹੜੀ ਮਤਲਬ ਦੇਖੋ ਉਹਦੇ ਚ ਮੇਰੇ ਕੋਲੇ ਕੋਈ ਇਸ ਤਰ੍ਹਾਂ ਜਿਹੜੀ ਕਿਉਂਕਿ ਪ੍ਰਾਈਵੇਟ ਕਲੀਨਿਕਸ ਵੀ ਹੁੰਦੇ ਆ ਨਾ ਜੀ, ਉਹਦੇ ਚ ਜਿਹੜੀ ਕਫ ਸਿਰਪ ਹੈ ਇਟਸ ਰੂਟੀਨ ਮੈਡੀਸਨ ਜਿਹਨੂੰ ਅਸੀਂ ਕਹਿੰਦੇ ਆ ਵੀ ਕਾਊਂਟਰ ਤੋਂ ਮਿਲ ਜਾਂਦੀ ਹੈ ਇਹ, ਤੇ ਇਹ ਜ਼ਰੂਰੀ ਨਹੀਂ ਕਿ ਡਾਕਟਰ ਆ ਲੋਕ ਆਪਣੇ ਆਪ ਵੀ ਯੂਜ਼ ਕਰ ਲੈਂਦੇ ਆ, ਕੈਮਿਸਟ ਸੇਲ ਕਰਦੇ ਆ। तो ਅਸੀਂ ਜਿੰਨੀਆਂ ਵੀ ਸਾਡੀਆਂ ਚਾਹੇ ਉਹ ਇੰਡੀਅਨ ਮੈਡੀਕਲ ਐਸੋਸੀਏਸ਼ਨ ਹੈ, ਸਾਡੇ ਡਰੱਗ ਕੰਟਰੋਲ ਅਫਸਰਸ ਆ, ਜਿੰਨੀਆਂ ਵੀ ਸਾਡੀਆਂ ਅਥਾਰਟੀਜ਼ ਹੈ ਕੰਸਰਨ, ਅਸੀਂ ਉਹਨਾਂ ਨੂੰ ਸਾਰਿਆਂ ਨੂੰ ਅਲਰਟ ਕਰਤਾ ਕਿ ਵੀ ਹੈਵ ਵਿਡਰਾਨ ਇਟ ਫਰਮ ਦਾ ਪੰਜਾਬ ਮਾਰਕੀਟ, ਦੈਟ ਇਜ਼ ਮਾਈ ਜੁਰਿਸਡਿਕਸ਼ਨ। ਤੁਹਾਨੂੰ ਲੱਗਦਾ ਹੈ ਮੰਤਰੀ ਸਾਹਿਬ ਕਿਉਂਕਿ ਇਸ ਨੂੰ ਲੈ ਕੇ ਬਹੁਤ ਜ਼ਿਆਦਾ ਇੱਕਦਮ ਤੋਂ ਇਹ ਮੈਸੇਜ ਤੁਹਾਨੂੰ ਫਲਾਣਾ ਹੋਏਗਾ ਪੂਰੇ ਪੰਜਾਬ ਦੇ ਵਿੱਚ ਕਿਉਂਕਿ ਬਹੁਤ ਸਾਰੇ ਮਾਪੇ ਜਿਹੜੇ ਨਹੀਂ ਵੀ ਦੇਖਦੇ ਮੈਂ ਆਲਰੇਡੀ ਜੀ 3 ਦਿਨ ਪਹਿਲਾਂ ਤੋਂ ਕਰ ਰਿਹਾ ਲਗਾਤਾਰ। ਔਰ ਸਿਰਫ ਇੱਕੋ ਹੀ ਹੈ ਕੋਲਡ ਡਰਿਫਟ ਕਫ ਸਿਰਪ ਹੈ ਜਾਂ ਕਿਉਂਕਿ ਬਹੁਤ ਸਾਰੇ ਹੋਰ ਬ੍ਰਾਂਡ ਦੇ ਵੀ ਨੇ, ਉਹਨਾਂ ਨੂੰ ਲੈ ਕੇ ਕਿਵੇਂ ਮਾਪੇ ਆਪਣੇ ਬੱਚਿਆਂ ਨੂੰ ਦੇਣ, ਇੱਕ ਵਿਸ਼ਵਾਸ ਵੀ ਜਤਾਉਣਾ ਬੜਾ ਔਖਾ ਹੈ, ਫਿਰ ਉਸ ਨੂੰ ਲੈ ਕੇ ਕੀ ਕਾਰਵਾਈ ਕਰ ਰਹੀ ਹੈ ਸਰਕਾਰ ਕਿਉਂਕਿ ਦੇਖੋ ਬਹੁਤ ਛੋਟਾ ਮਾਮਲਾ ਨਹੀਂ ਹੈ। ਹਾਂਜੀ ਹਾਂ, ਇਹ ਤੁਹਾਡਾ ਕੁਐਸਚਨ ਬੜਾ ਇੰਪੋਰਟੈਂਟ ਹੈ ਜੀ, ਇਹ ਸਮਝਣ ਦੀ ਲੋੜ ਹੈ ਕਿ ਜਿਹੜੇ ਅਸੀਂ ਗਵਰਨਮੈਂਟ ਸਪਲਾਈ ਦੇ ਵਿੱਚ ਜਿੰਨੇ ਅਸੀਂ ਕਫ ਸਿਰਪ ਚੈੱਕ ਕਰਦੇ ਹਾਂ ਉਹ ਅਸੀਂ ਸਾਰੇ ਟੈਸਟ ਕਰਦੇ ਹਾਂ। ਪਹਿਲਾਂ ਜਿਹੜੀ ਵੀ ਮੈਡੀਸਿਨ ਸਾਡੀ ਗਵਰਨਮੈਂਟ ਸਪਲਾਈ ਜਾਂਦੀ ਹੈ, ਸਾਡੀ ਆਪਣੀ ਲੈਬੋਰਟਰੀ ਹੈ ਖਰੜ ਦੇ ਵਿੱਚ, ਅਸੀਂ ਉਹ ਸਾਰੇ ਕਫ ਸਿਰਪ ਵੀ ਦੂਜੀਆਂ ਦਵਾਈਆਂ ਵੀ ਪਹਿਲਾਂ ਟੈਸਟ ਕਰਦੇ, ਉਹਨਾਂ ਨੂੰ ਕੁਆਰੰਟਾਈਨ ਕਹਿੰਦੇ ਆ ਅਸੀਂ।
ਪਹਿਲਾਂ ਸਾਡੇ ਕੋਲੇ ਸਟੋਰ 'ਚ ਆ ਜਾਂਦੀਆਂ, ਅਸੀਂ ਉਹਨਾਂ ਨੂੰ ਕੁਆਰੰਟਾਈਨ ਕਰਕੇ ਟੈਸਟ ਕਰਕੇ ਜਦੋਂ ਟੈਸਟ ਪਾਸ ਕਰ ਦਿੰਦੇ ਹਾਂ ਜੀ ਫਿਰ ਅਸੀਂ ਵੀ ਉਹਨਾਂ 'ਚ ਕੋਈ ਕੈਮੀਕਲ ਜਾਂ ਬਾਇਓਲੋਜੀਕਲ ਕੋਈ ਕਿਸੇ ਕਿਸਮ ਦੀ ਪ੍ਰੋਬਲਮ ਨਹੀਂ ਹੈ, ਫਿਰ ਉਸ ਤੋਂ ਬਾਅਦ ਸਪਲਾਈ ਹੁੰਦੀ ਹੈ। ਇਹ ਗਵਰਨਮੈਂਟ ਸਪਲਾਈ ਦਾ। ਲੇਕਿਨ ਜਿਹੜਾ ਪ੍ਰਾਈਵੇਟ ਸੈਕਟਰ ਹੈਗਾ ਉਹ ਜਿਹੜੀਆਂ ਤੁਹਾਡੀਆਂ ਚਾਹੇ ਉਹ ਜੈਨਰਿਕ ਮੈਡੀਸਿਨਸ ਹੈ ਜਾਂ ਜਿਹੜੀਆਂ ਬ੍ਰਾਂਡਡ ਮੈਡੀਸਿਨਸ ਹੈ, ਉਹ ਜਿਹੜੇ ਮੈਨੂਫੈਕਚਰਰ ਹੈ ਉਹ ਵੀ ਪਹਿਲਾਂ ਟੈਸਟ ਕਰਾ ਕੇ ਫਿਰ ਉਹਨਾਂ ਨੇ ਸਪਲਾਈ ਕਰਨੀ ਹੁੰਦੀ ਆ। ਤੇ ਜਦੋਂ ਵੀ ਸਾਡੇ ਕੋਈ ਰਿਐਕਸ਼ਨ ਹੁੰਦਾ ਜਾਂ ਕੋਈ ਪ੍ਰੋਬਲਮ ਹੁੰਦੀ ਹੈ ਅਸੀਂ ਪਹਿਲਾਂ ਵੀ ਐਕਸ਼ਨ ਲਿਆ ਸੀ। ਉਹਨਾਂ ਜਿਹੜੇ ਫਾਰਮਾ ਕੰਪਨੀ ਉਹਨਾਂ ਨੂੰ ਅਸੀਂ ਬੰਦ ਕਰਵਾਈ ਸੀ, ਉਹਨਾਂ ਦੀ ਜਿਹੜੀ ਪੰਜਾਬ ਦੇ ਵਿੱਚ ਫੜੀ ਗਈ ਸੀ, ਸਾਡੇ ਸੈਂਪਲ ਫੇਲ ਹੋਏ ਸੀ। ਇਹਦੀ ਵੀ ਮੈਂ ਟੈਸਟਿੰਗ ਆਰਡਰ ਕਰਤੀ ਹੈ ਤੇ ਜੇ ਆਪਣੇ ਉਹਦੀ ਰਿਪੋਰਟ ਜਦੋਂ ਸਾਡੇ ਕੋਲ ਆ ਜਾਏਗੀ ਤਾਂ ਅਸੀਂ ਉਸ ਤੋਂ ਬਾਅਦ ਇਹਨਾਂ ਤੇ ਦੂਜੇ ਐਕਸ਼ਨ ਵੀ ਲਵਾਂਗੇ। ਫਰਦਰ ਐਕਸ਼ਨ ਸਰ ਇਹ ਜ਼ਰੂਰ ਤੁਸੀਂ ਅਸ਼ੋਰ ਕਰ ਰਹੇ ਹੋ ਕਿ ਜਿਹੜੀਆਂ ਸਰਕਾਰੀ ਭਾਵੇਂ ਆਮ ਆਦਮੀ ਕਲੀਨਿਕ ਹੈ, ਹਸਪਤਾਲ ਨੇ, ਉੱਥੋਂ ਜਿਹੜੀ ਦਵਾਈ ਮਿਲ ਰਹੀ ਹੈ ਉਹਦੇ ਵਿੱਚ ਕੋਈ ਕਿੰਤੂ ਪਰੰਤੂ ਵਾਲੀ ਗੱਲ ਨਹੀਂ ਹੈ, ਮਾਪੇ ਬੇਚਿੰਤ ਹੋ ਕੇ ਉਹ ਦੇ ਸਕਦੇ ਨੇ। ਦੂਜਾ ਸਵਾਲ ਮੇਰਾ ਇਹ ਹੈ ਕਿ ਬਿਲਕੁਲ ਹਾਂ ਉਹ ਵਾਲੇ ਕਾਫ ਸਿਰਫ ਯੂਜ਼ ਕਰ ਸਕਦੇ ਆ ਜੀ। ਅਸੀਂ ਸਾਡੇ ਜਿਸ ਤਰ੍ਹਾਂ ਤੁਸੀਂ ਜਾਣਦੇ ਹੋ ਕੋਈ ਫਲੱਡ ਹੋਏ ਆ ਉਹਦੇ ਵਿੱਚ ਖਾਂਸੀ ਜ਼ੁਕਾਮ ਦੇ ਬਹੁਤ ਪੇਸ਼ੈਂਟਸ ਆਏ ਆ, ਬੁਖਾਰ ਦੇ ਬਹੁਤ ਪੇਸ਼ੈਂਟਸ ਆਏ ਆ, ਔਰ ਅਸੀਂ ਇਹ ਪਿਛਲੇ 2 ਮਹੀਨੇ ਤੋਂ ਬਹੁਤ ਜ਼ਿਆਦਾ ਲਾਰਜ ਕੁਆਂਟੀਟੀ ਵਿੱਚ ਯੂਜ਼ ਹੋ ਰਹੀ ਹੈ। ਕਿਤੇ ਕੋਈ ਕੰਪਲੇਂਟ ਨਹੀਂ ਆਈ ਹੈ ਸਾਡੇ ਕੋਲ, ਅਸੀਂ ਉਹਨੂੰ ਟੈਸਟ ਕਰਕੇ ਹੀ ਦਿੰਦੇ ਹਾਂ। ਔਰ ਜਿਵੇਂ ਪ੍ਰਾਈਵੇਟ ਹਸਪਤਾਲਾਂ ਦਾ ਔਰ ਸਰਕਾਰੀ ਦਾ ਤੁਸੀਂ ਜ਼ਿਕਰ ਕੀਤਾ ਸਰ, ਦੇਖੋ ਅਸੀਂ 50-50 ਚਲੋ ਮੰਨ ਕੇ ਚੱਲੀਏ ਕਿ 50% ਲੋਕ ਪ੍ਰਾਈਵੇਟ 'ਚ ਜਾ ਰਹੇ ਨੇ, 50% ਸਰਕਾਰੀ ਦੇ ਵਿੱਚ ਆ ਰਹੇ ਨੇ, ਤੇ ਜਿਹੜੇ 50% ਪ੍ਰਾਈਵੇਟ ਹਸਪਤਾਲਾਂ 'ਚ ਜਾ ਰਹੇ ਨੇ ਉਹਨਾਂ ਨੂੰ ਲੈ ਕੇ ਕਿਸ ਤਰੀਕੇ ਅੱਗੇ ਵਾਸਤੇ ਕਾਰਵਾਈ ਕੀਤੀ ਜਾਏਗੀ, ਜਾਂ ਫਿਰ ਕੀ ਤੁਸੀਂ ਮਾਪਿਆਂ ਨੂੰ ਸੁਨੇਹਾ ਦੇਣਾ ਚਾਹੁੰਦੇ ਹੋ, ਉਹਨਾਂ ਲੋਕਾਂ ਨੂੰ ਸੁਨੇਹਾ ਦੇਣਾ ਚਾਹੁੰਦੇ ਜਿਨ੍ਹਾਂ ਦੇ ਬਹੁਤ ਛੋਟੇ ਬੱਚੇ ਨੇ? ਦੇਖੋ ਸਰ ਇਹ ਬਹੁਤ ਹੀ ਸੈਂਸਿਟਿਵ ਮਾਮਲਾ ਹੈ ਜੇ ਆਪਾਂ ਇਸ ਨੂੰ ਗੌਰ ਦੇ ਨਾਲ ਅਸੀਂ ਜੇਕਰ ਚਰਚਾ ਕਰ ਰਹੇ ਹਾਂ ਤਾਂ। ਜੀ ਇਹਦੇ ਵਿੱਚ ਜਿਹੜੇ ਤੁਹਾਡੇ ਹਸਪੀਟਲ ਹੈਗੇ ਆ ਨਾ ਉਹ ਖੁਦ ਵੀ ਚੈੱਕ ਕਰਦੇ ਆ ਔਰ ਚੈੱਕ ਕਰਵਾਉਂਦੇ ਆ, ਜਿਹੜੇ ਵੱਡੇ ਹਸਪੀਟਲ ਆ। ਔਰ ਜਿਹੜੇ ਜਿਸ ਤਰ੍ਹਾਂ ਇੰਡੀਅਨ ਮੈਡੀਕਲ ਐਸੋਸੀਏਸ਼ਨ ਆ ਉਹ ਵੀ ਆਪਣੀ ਐਸੋਸੀਏਸ਼ਨ ਦੇ ਲੈਵਲ ਤੇ ਵੀ ਕਰਦੇ ਆ, ਔਰ ਜਿਹੜੇ ਸਾਨੂੰ ਕੋਈ ਸੈਂਪਲ ਭੇਜਦੇ ਆ ਅਸੀਂ ਉਹਨਾਂ ਵਾਸਤੇ ਵੀ ਟੈਸਟ ਕਰਦੇ ਆ। ਅਸੀਂ ਮਾਰਕੀਟ ਦੇ ਵਿੱਚੋਂ ਵੀ ਰੈਂਡਮਲੀ ਅਸੀਂ ਜਿਹੜੇ ਹੈਗੇ ਆ ਸੈਂਪਲ ਲੈ ਕੇ, ਪਰਟੀਕੁਲਰਲੀ ਕਫ ਸਿਰਪ, ਐਂਟੀਬਾਇਓਟਿਕ ਜਿਹੜੀਆਂ ਬੇਹੋਸ਼ੀ ਵਾਲੀਆਂ ਦਵਾਈਆਂ ਜਿਹਨਾਂ ਦੇ ਵਿੱਚ ਜ਼ਿਆਦਾ ਕੰਪਲੇਂਟਸ ਆਉਂਦੀਆਂ ਉਹਨਾਂ ਦੀ ਅਸੀਂ ਮਤਲਬ ਗਾਇਬ ਜਿਹੜੀ ਚੈੱਕ ਕਰਦੇ ਰਹਿੰਦੇ ਆ, ਤਾਂ ਕਿ ਉਹਦੇ ਜਿਹੜਾ ਕੁਆਲਿਟੀ ਕੰਟਰੋਲ ਹੈ ਉਹ ਸਾਰੇ ਫਾਰਮਾ ਸੈਕਟਰ ਦੇ ਉੱਤੇ ਜਿਹੜੇ ਮੈਨੂਫੈਕਚਰਰ ਹੈ ਉਹਨਾਂ ਤੋਂ ਵੀ ਅਸੀਂ ਟੈਸਟਿੰਗ ਕਰਦੇ ਹਾਂ। ਸੋ ਸੈਂਟਰ ਦੀ ਏਜੰਸੀ ਜੀ ਅਸੀਂ ਵੀ ਕਰਦੇ ਹਾਂ, ਉਹਨਾਂ ਦੀ ਲਗਾਤਾਰ ਟੈਸਟਿੰਗ ਜਿਹੜੀ ਹੈ ਉਹ ਜਾਰੀ ਰਹਿੰਦੀ ਹੈ। ਇੱਕ ਅਖੀਰਲਾ ਸਵਾਲ ਹੈ ਮੰਤਰੀ ਸਾਹਿਬ ਕਿ ਸਿਰਫ ਕੋਲਡਰਿਫਟ ਤੋਂ ਇਲਾਵਾ ਜਿਹੜੀਆਂ ਬਾਕੀ ਦਵਾਈਆਂ ਨੇ ਉਹਨਾਂ ਨੂੰ ਹਜੇ ਜ਼ਰੂਰਤ ਨਹੀਂ ਹੈ ਕਿ ਬੈਨ ਕੀਤਾ ਜਾਵੇ, ਜਾਂ ਫਿਰ ਥੋੜੇ ਟਾਈਮ ਲਈ ਹੋਲਡ ਕੀਤਾ ਜਾਵੇ ਕਿ ਪਹਿਲਾਂ ਪ੍ਰੋਪਰ ਚੈੱਕ ਕਰ ਲਈਏ ਫਿਰ ਹੀ ਬੱਚਿਆਂ ਤੱਕ ਪਹੁੰਚਣ? ਮਤਲਬ ਇਹਦੇ ਵਿੱਚ ਨਾ ਮੈਂ ਤੁਹਾਨੂੰ ਜਿਸ ਤਰ੍ਹਾਂ ਪਹਿਲਾਂ ਦੱਸਿਆ ਕਿ ਇਹ ਮੇਰਾ ਅਧਿਕਾਰ ਖੇਤਰ ਹੈ ਕਿ ਮੈਂ ਜਿਹੜੀ ਇਹ ਕੰਪਨੀ ਹੈ ਨਾ ਜੀ, ਇਹਨਾਂ ਦੇ ਜਿੰਨੇ ਵੀ ਪ੍ਰੋਡਕਟ ਹੈ ਅਸੀਂ ਜਨਰਲੀ ਸਾਡੀ ਇਹ ਸਟ੍ਰੈਟਜੀ ਹੈ ਕਿ ਅਸੀਂ ਉਹਨਾਂ ਨੂੰ ਵਿਡਰਾਅ ਕਰ ਲੈਂਦੇ ਆਪਣੀ ਮਾਰਕੀਟ ਚੋਂ ਉਸ ਪਰਟੀਕੁਲਰ ਮੈਨੂਫੈਕਚਰਰ ਨੂੰ, ਕਿਉਂਕਿ ਉਹਨਾਂ ਦੀ ਰਿਲਾਇਬਿਲਿਟੀ ਡਾਊਟ ਹੋ ਜਾਂਦੀ ਹੈ। ਤੇ ਜਿਹੜਾ ਉਹਨੂੰ ਬੈਨ ਕਰਨਾ, ਦੂਜਾ ਕਰਨਾ, ਇਹ ਜਿਹੜਾ ਡਰੱਗ ਕੰਟਰੋਲਰ ਆਫ ਇੰਡੀਆ ਉਹਦੇ ਅਧਿਕਾਰ ਖੇਤਰ ਚ ਆਉਂਦਾ। ਜਿਹੜੀਆਂ ਮੈਡੀਸਿਨ ਬਹੁਤ ਜ਼ਿਆਦੀਆਂ ਸਟੇਟਸ ਵਿੱਚ ਜਿਵੇਂ ਤੁਸੀਂ ਇਹਦੀ ਗੱਲ ਕਰ ਲਓ ਕਿ ਉਹਨਾਂ ਨੇ ਮਾਨਯੋਗ ਜਿਹੜਾ ਹਿਊਮਨ ਰਾਈਟਸ ਕਮਿਸ਼ਨ ਉਹਨਾਂ ਨੇ ਵੀ 5 ਸਟੇਟਸ ਨੂੰ ਜਿਹੜਾ ਹੈਗਾ ਉਹ ਕਿਹਾ ਵੀ ਉਹਨਾਂ ਦਾ ਇਹਦੇ ਤੇ ਕਾਰਵਾਈ ਕੀਤੀ ਜਾਵੇ, ਕਿਉਂਕਿ ਜਿਹੜੀ ਮੇਨ ਜਿਹੜਾ ਇਸ਼ੂ ਹੋਇਆ ਉਹ ਮੱਧ ਪ੍ਰਦੇਸ਼ ਤੇ ਰਾਜਸਥਾਨ 'ਚ ਹੋਇਆ ਜੀ, ਤੇ ਉੱਥੇ ਦੀਆਂ ਗਵਰਨਮੈਂਟਸ ਜਿਹੜੀਆਂ ਹੈਗੀਆਂ ਉਹਨਾਂ ਨੇ ਕੋਈ ਐਕਸ਼ਨ ਲਿਆ ਵੀ ਹੋਏਗਾ ਜਾਂ ਲੈ ਰਹੀਆਂ ਹੋਣਗੀਆਂ। ਤੇ ਜਿਹੜੇ ਬਾਕੀ ਦੇ ਸਟੇਟਸ ਆ ਸਾਡੇ ਵਾਸਤੇ ਜਿਹੜਾ ਇਮੀਡੀਏਟ ਹੈਗਾ ਅਸੀਂ ਵਿਡਰਾਅ ਕਰਨੀ ਤੇ ਅਸੀਂ ਵਿਡਰਾਅ ਕਰ ਲਈਏ ਸਾਰੀ